गुरु प्यारी साध संगत जी गज के फतेह बुलाओ, वाहिगुरु जी का खालसा वाहिगुरु जी की फतेह। सब तो पहले मैं गुरु रामदास जी महाराज दे प्रकाश पुरब की सारे नूं लख लख बधाई दिंदा। अज आपां नाभे कट्ठे होए हैं, इसलिए कट्ठे होए हैं क्योंकि इत्थों दे विधायक, इत्थों दे मंत्री ने ऐसा पाप कीता है, ऐसा गुनाह कीता है जिहड़ा माफ नहीं कोई हो सकता। गरीब बच्चों की जिंदगी तबाह कर दी, कि 3 लाख बच्चे, गरीब बच्चे जिहड़े अपने भविष्य तो वांझे हो गए, उन्हां दा पैसा आप खा गया। आ जिहड़ी स्कालरशिप की स्कीम सरदार प्रकाश सिंह जी बादल ने शुरू की थी, क्योंकि सरदार प्रकाश सिंह जी बादल की सोच सी कि जे गरीब बच्चे पढ़ जाएंगे ताइयों देश के पंजाब विचों गरीबी दूर होगी। सरदार प्रकाश सिंह जी बादल दे सरकार दे समय तकरीबन 3 लाख बच्चों नूं असीं मुफ्त, गरीबों के एससी भाईचारे के बच्चे, बीसी भाईचारे के बच्चे मुफ्त पढ़ाते सी। तकरीबन 800-900 करोड़ रुपया सालाना असीं दिंदे सी। जिस दिन तो कैप्टन अमरिंदर सिंह मुख्यमंत्री बनिया उस दिन तो काम बंद हो गया, ते जिहड़ा पैसा देना सी साधु सिंह धर्मसो ने देने दे बजाय वही पैसा अपनी जेबों च पाउण लग गया। जिहड़ा बिक्रम ने तुहानूं पहले दस्सिया होना कि जिहड़ी इनकुआरी असीं नहीं कीती, जिहड़े महकमे का मंत्री साधु सिंह धर्मसो का है, उस महकमे का जो सैकटरी है उन्हें देखिया कि साधु सिंह धर्मसोत आप ही पैसा कढ़ा के आप ही नहीं जाता, वो तो बर्दाश्त नहीं होया। उन्हें रिपोर्ट लिख के चीफ मिनिस्टर नू दे दी, चीफ सैकटरी दे दी कि मैं इस महकमे का सैकटरी है, मैं बर्दाश्त नहीं कर सकता किवें लुट चल रही है, किवें गरीबों के बच्चों का वजीफा खोया जा रहा है। ऐसा मंत्री एक मिनट नहीं रह सकता मंत्री जे मुख्यमंत्री चाहे, क्योंकि मुख्यमंत्री सारे इकट्ठे है। कैप्टन अमरिंदर सिंह शर्म होनी चाहिए है, क्लीन चिट दिंदे कि कहिंदे कि साधु सिंह धर्मसो ने कुछ नहीं किया पर थले अफसर ने कुछ किया, तो दस्तखत तो साधु सिंह धर्मसो दे सी। आ जिहड़ियां पैसा दिता जाता कॉलेजों नूं अज तक मंत्री दे दस्तखत नहीं हुंदे, और डायरेक्टर दे हुंदे अमरक में दस्तखत, साधु सिंह धर्मसो ने आप फाइल ते लिखिया सैकटरी नूं जिहड़ा पैसा कॉलेजां नूं जाऊगा मेरे दस्तखत दे बगैर नहीं जाऊगा। जी तो पैसा मिलदा सी उहनूं चैक दिंदा सी, एडे वड्डे कपड़े तक साधु सिंह धर्मसो सोचदा है कि मैं तां पैसा कमा लिया, कैप्टन ने मैनूं क्लीन चिट दित्ती, मैं तां हजम कर जूंगा, मैं तुहानूं वादा करदा जिन्ना पैसा खाता
सरे प्याज ढिड चो कटा के मैं पाता। परमात्मा मेहर करे, परमात्मा मेहर करे, थोड़ा सिर ते हाथ होए, सरकार पंथी बन जाए। पहले 3 महीनों के अंदर अंदर इंक्वायरी करके ऐसे चोर नूं अंदर करना बहुत जरूरी है। ਇਹ ਤੋਂ ਵੱਡਾ ਪਾਪ ਨਹੀਂ ਹੋ ਸਕਦਾ, ਇਹ ਤੋਂ ਵੱਡਾ ਗੁਨਾਹ ਨਹੀਂ ਹੋ ਸਕਦਾ ਜੋ ਸਾਧੂ ਸਿੰਘ ਧਰਮਸੋ ਨੇ ਕੀਤਾ। ਹਾਲਾਤ ਕੀ ਅੱਜ ਪੰਜਾਬ ਦੇ? ਕੋਈ ਸਰਕਾਰ ਹੈ, ਮੁੱਖ ਮੰਤਰੀ ਹੈ? ਇੱਥੇ ਲੋਕੀ ਮਰੀ ਜਾਂਦੇ ਆ, ਲੋਕੀ ਨਹੀਂ, ਕੋਈ ਫਿਕਰ ਨਹੀਂ। ਤੁਸੀਂ ਰੋਜ਼ ਵੀਡੀਓ ਤੁਹਾਡੇ ਟੈਲੀਫੋਨਾਂ ਤੇ ਆਉਂਦੀ ਹੈ, ਲੋਕੀ ਮਰੀ ਜਾਂਦੇ, ਕਿਸਾਨ ਆਤਮ ਹੱਤਿਆ ਕਰੀ ਜਾਂਦੇ ਤੇ ਕੈਪਟਨ ਕਿਹੋ ਕੰਮ ਕਰਦਾ ਤੁਹਾਡੇ ਸਾਹਮਣੇ ਹੈ। ਨਾਭਾ ਉਹਦੀ ਪਾਰਲੀਮੈਂਟ ਹਲਕੇ ਦਾ ਹਿੱਸਾ, ਉਹਦੇ ਪਰਿਵਾਰ ਦੇ ਪਾਰਲੀਮੈਂਟ ਹਲਕੇ ਦਾ ਹਿੱਸਾ। ਕਬੀਰ ਰਾਜ ਜੀ ਦੱਸੋ 4 ਸਾਲਾਂ ਚ ਕਿੰਨੀ ਵਾਰ ਨਾਭੇ ਆਇਆ ਕੈਪਟਨ ਅਮਰਿੰਦਰ ਸਿੰਘ? ਜ਼ੀਰੋ ਜੀ, ਇੱਕ ਵਾਰ ਵੀ ਨਹੀਂ। ਤੁਸੀਂ ਸਾਰੇ ਪਟਿਆਲੇ ਹਲਕੇ ਦੇ ਵੱਖ ਵੱਖ ਹਲਕਿਆਂ ਤੋਂ ਆਏ ਹੋ, ਜਿੱਥੋਂ ਕੈਪਟਨ ਅਮਰਿੰਦਰ ਸਿੰਘ ਦਾ ਆਪਣਾ ਜ਼ਿਲ੍ਹਾ ਕਿਹਾ ਜਾਂਦਾ ਹੈ, ਮੁੱਖ ਮੰਤਰੀ ਦਾ ਆਪਣਾ ਜ਼ਿਲ੍ਹਾ ਕਿਹਾ ਜਾਂਦਾ ਹੈ, ਇੱਕ ਵਾਰ ਵੀ ਨਹੀਂ। ਇੱਕ ਵਾਰ ਆ ਮੁੱਖ ਮੰਤਰੀ ਤੋਂ ਆਪਾਂ 4 ਪਾਉਣਾ ਹੈ? ਕੈਪਟਨ ਅਮਰਿੰਦਰ ਸਿੰਘ ਠੱਗੀ ਮਾਰ ਕੇ, ਗੁੰਮਰਾਹ ਕਰਕੇ ਦਾ ਮਰ ਲੈ ਗਿਆ। ਪਿਛਲੀ ਵਾਰ ਵੀ 2002 ਤੋਂ 2007 ਵਿੱਚ ਯਾਦ ਕਰੋ, ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਉਦੋਂ ਵੀ ਤੁਸੀਂ ਯਾਦ ਨਹੀਂ ਕਰ ਸਕਦੇ ਇੱਕ ਵੀ ਨਿਸ਼ਾਨੀ ਕੈਪਟਨ ਦੀ। ਉਦੋਂ ਵੀ ਨਾ ਤੁਹਾਡੇ ਪਿੰਡਾਂ 'ਚ ਆਉਂਦਾ ਸੀ, ਨਾ ਤੁਹਾਡੇ ਘਰਾਂ 'ਚ ਆਉਂਦਾ ਸੀ, ਨਾ ਦੁੱਖ ਸੁੱਖ 'ਚ ਆਉਂਦਾ ਸੀ। ਮੈਂ ਅਸੈਂਬਲੀ ਵਿੱਚ ਸਵਾਲ ਪੁੱਛਿਆ ਸੀ, ਲਾਲ ਸਿੰਘ ਜੀ ਬੈਠੇ ਸੀ, ਬੀਬੀ ਭੱਠਲ ਬੈਠੀ ਸੀ, ਅਚੰਨੀ ਚਮਕੌਰ ਸਾਹਿਬ ਤੋਂ ਜਿਹੜਾ ਵਿਧਾਇਕ ਹੈ ਉਹ ਬੈਠਾ ਸੀ। ਮੈਂ ਕਿਹਾ ਤੁਸੀਂ ਇੰਨਾ ਹੀ ਗੱਲ ਦੱਸ ਦਿਓ, 5 ਚੀਜ਼ਾਂ ਦੱਸ ਦਿਓ ਜੋ 2002 ਤੇ 2007 ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, 5 ਚੀਜ਼ਾਂ ਦੱਸ ਦਿਓ, 5 ਫੈਸਲੇ ਦੱਸ ਦਿਓ ਜਿਹੜੇ ਕੈਪਟਨ ਨੇ ਪੰਜਾਬ ਵਾਸਤੇ ਕੀਤੇ। ਇੱਕ ਨਹੀਂ ਦੱਸ ਸਕੇ। ਮੈਂ ਕਿਹਾ 4 ਦੱਸ ਦਿਓ, ਫਿਰ ਨਹੀਂ ਦੱਸ ਸਕੇ। 3 ਦੱਸ ਦਿਓ, ਨਹੀਂ ਦੱਸ ਸਕੇ। ਮੈਂ ਕਿਹਾ 2 ਦੱਸ ਦਿਓ, ਇੱਕ ਦੂਜੇ ਨਾਲ ਗੱਲਾਂ ਕਰਦੇ ਰਹੇ ਕਿ ਪੁੱਛੋ ਦੱਸੋ ਕਿਹੜੇ ਕੰਮ ਕੀਤੇ ਸੀ। ਜਦੋਂ ਮੈਂ ਕਿਹਾ 1 ਦੱਸ ਦਿਓ, ਚੰਨੀ ਖੜਾ ਹੋਇਆ ਤੇ ਕਹਿੰਦਾ ਸੜਕਾਂ ਦੇ ਪੈਚ ਅਸੀਂ ਲਾਏ ਸੀ। ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਜੇ ਗਰੀਬ ਦੀ ਬਾਂਹ ਫੜੀ, ਜੇ ਕਿਸਾਨ ਦੀ ਬਾਂਹ ਫੜੀ, ਜੇ ਵਪਾਰੀ ਦੀ ਬਾਂਹ ਫੜੀ, ਜੇ ਪਿੰਡਾਂ ਵਿੱਚ ਘਰ ਘਰ ਗਏ ਤਾਂ ਪ੍ਰਕਾਸ਼ ਸਿੰਘ ਬਾਦਲ ਗਏ। ਮੈਨੂੰ ਲੱਗਦਾ ਕੋਈ ਪਿੰਡ ਨਹੀਂ ਹੋਣਾ, ਕੋਈ ਇਲਾਕਾ ਨਹੀਂ ਹੋਣਾ ਜਿੱਥੇ ਉਹ ਆਪ ਨਹੀਂ ਗਏ। ਜਿੰਨੀਆਂ ਵੀ ਸਹੂਲਤਾਂ ਤੁਹਾਨੂੰ ਮਿਲੀਆਂ, ਐਸੀ ਭਾਈਚਾਰੇ ਨੂੰ ਜਿੰਨੀਆਂ ਵੀ ਸਹੂਲਤਾਂ ਮਿਲੀਆਂ, ਭਾਵੇਂ ਸ਼ਗਨ ਸਕੀਮ ਹੈ, ਭਾਵੇਂ ਪੈਨਸ਼ਨ ਸਕੀਮ ਹੈ, ਭਾਵੇਂ ਆਟਾ ਦਾਲ ਸਕੀਮ ਹੈ, ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ ਤੇ ਜਿੰਨੀ ਦੇਰ ਬਾਦਲ ਸਾਹਿਬ ਦੀ ਸਰਕਾਰ ਰਹੀ ਹਰ ਮਹੀਨੇ ਮਿਲਦੀਆਂ ਰਹੀਆਂ। ਆ ਟਿਊਬਵੈਲਾਂ ਦਾ ਬਿੱਲ ਲੈ ਕੇ ਕਿੰਨੇ ਟਿਊਬਵੈਲ ਕਨੈਕਸ਼ਨ ਦਿੱਤੇ, ਪੱਕੇ ਖਾਲੇ। ਮੈਂ ਕਹਿੰਦਾ ਤੁਸੀਂ ਪੂਰੇ ਪੰਜਾਬ ਚਲੇ ਜਾਓ, ਜਿੱਥੇ ਸਟੇਡੀਅਮ ਵੱਡਾ ਬਣਿਆ ਹੋਊਗਾ ਦੇਖੋ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨੀਂਹ ਪੱਥਰ ਹੋਊਗਾ। ਏਅਰਪੋਰਟ ਬਣਿਆ ਹੋਊਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨੀਂਹ ਪੱਥਰ ਹੋਊਗਾ। ਜੇ ਵੱਡੀ ਸੜਕ ਬਣੀ ਹੋਊਗੀ, ਪਿੰਡਾਂ ਦੀਆਂ ਸੜਕਾਂ, ਕਾਲਜ ਬਣੇ ਹੋਣਗੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਹੋਊਗਾ। ਇੱਕ ਵੀ ਨਿਸ਼ਾਨੀ ਤੁਹਾਨੂੰ ਕਾਂਗਰਸ ਦੀ ਨਹੀਂ, ਇੱਕ ਵੀ ਨਿਸ਼ਾਨੀ ਤੁਹਾਡੀ ਕਾਂਗਰਸ ਦੀ। ਇਹਨੇ ਕੀਤਾ ਕੀ ਹੈ? ਖੁੱਲੀ ਛੁੱਟੀ ਦੇ ਦਿੱਤੀ ਕੈਪਟਨ ਸਾਹਿਬ ਨੇ ਆਪਣੇ MLA ਨੂੰ, ਆ ਤੁਹਾਡੇ ਘਰੌਰ ਤੋਂ ਕਿਹੜਾ ਉਹਦੇ ਮਦਨ ਲਾਲ ਜੀ, ਮਦਨ ਲਾਲ ਜਲਾਲਪੁਰ ਤੋਂ ਲੈ ਕੇ ਨਾਲ ਫਗਵਾੜੇ ਆ ਆਪਣੇ ਰਾਜਪੁਰੇ ਵਾਲੇ, ਖੁੱਲੀ ਲੁੱਟਣ ਤੇ ਲੱਗੇ ਹੈ, ਸ਼ਰਾਬ ਕੱਢਣ ਤੇ ਲੱਗੇ ਹੈ। ਸਭ ਤੋਂ ਵੱਡੇ ਲਿਖਰ ਮਾਫੀਆ ਕਾਂਗਰਸ ਦੇ MLA ਹੈ, ਰੇਤਾ ਮਾਫੀਆ ਕਾਂਗਰਸ ਦੇ MLA ਹੈ, ਤੇ ਮਾੜੀ ਗੱਲ ਕੀਤੀ ਹੈ, ਡਰੱਗ ਜਿੰਨੇ ਵੇਚਦੇ ਆ ਉਹਨਾਂ ਨਾਲ ਵੀ ਮਹੀਨਾ ਕਰੀ ਬੈਠੇ ਆ। ਇੱਕ ਇੱਕ ਮੰਤਰੀ ਲੁੱਟਣ ਤੇ ਲੱਗਿਆ,
ਅਸੁਖੀ ਰੰਧਾਵਾ ਨੇ ਬੀਜ ਘਟਾਲਾ ਕੀਤਾ, ਆਸ਼ੂ ਨੇ ਝੋਨੇ ਦਾ ਘਟਾਲਾ ਕੀਤਾ, ਤੁਹਾਡੇ ਨੇ ਐਸਸੀ ਸਕਾਲਰਸ਼ਿਪ ਦੇ ਘਟਾ ਪਰ ਸਾਰਿਆਂ ਨੂੰ ਮਾਨਤਾ ਪੂਰੀ ਸਪੋਰਟ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਨੂੰ ਪਤਾ ਹੈ, ਕਾਂਗਰਸੀਆਂ ਨੂੰ ਪਤਾ ਹੁਣ ਇਹਦੇ ਬਾਅਦ ਸਾਡਾ ਕੁਛ ਨਹੀਂ ਬਣਨਾ। ਹੁਣ ਤਾਂ ਇੱਕੋ ਹੀ ਫੈਸਲਾ ਕੀਤਾ, ਜਿੰਨੇ ਦਿਨ ਰਹਿ ਗਏ ਆ ਦੋ ਹੱਥ ਨਾਲ ਅਸੀਂ ਲੁੱਟੀ ਜਾਈਏ। ਇਹ ਤੋਂ ਮਾੜੀ ਸਰਕਾਰ ਅੱਜ ਤੱਕ ਨਹੀਂ ਆਈ, ਅੱਜ ਤੋਂ ਮਾੜੀ ਸਰਕਾਰ ਹੈ। ਪਰ ਲੁੱਟ ਕੇ ਭੱਜਣ ਨਹੀਂ ਦੇਵਾਂਗੇ, ਮੈਂ ਤੁਹਾਨੂੰ ਗਰੰਟੀ ਦਿੰਦਾ, ਇਨਸਾਫ ਮਿਲੂਗਾ ਪੰਜਾਬ ਦੀ ਜਨਤਾ ਨੂੰ। ਫਾਂਗੀ ਹੁਣ ਵੀ ਕਿਸਾਨ ਵੀਰ ਸੜਕਾਂ ਤੇ ਹੈ, ਕਿਸਾਨ ਧਰਨੇ ਦੇ ਰਹੇ ਹੈ, ਫਿਰ ਤੋਂ ਕੈਪਟਨ ਨੇ ਝੂਠਾ ਝੂਠ ਬੋਲ ਕੇ ਗੁਮਰਾਹ ਕਰਕੇ ਜਾਲੀ ਜਿਹਾ ਕੰਮ ਕੀਤਾ ਅਸੈਂਬਲੀ ਵਿੱਚ। ਮਜੀਠੀਆ ਸਾਹਿਬ ਨੇ ਦੱਸਿਆ, ਸਾਨੂੰ ਦਿਖਾਏ ਨਹੀਂ ਅੱਜ, ਜਦੋਂ ਅਸੀਂ ਪੜ੍ਹਿਆ ਦੇਖਿਆ ਏਡੇ ਵੱਡੀ ਠੱਗੀ। ਹੁਣ ਕਿਸਾਨ ਜਥੇਬੰਦੀਆਂ ਨੂੰ ਪਤਾ ਲੱਗ ਗਿਆ, ਤਾਂ ਹੀ ਹੁਣ ਧਰਨਾ ਨਹੀਂ ਚੱਕਿਆ ਉਹਨਾਂ ਨੇ, ਕਿਉਂਕਿ ਇਹ ਸਾਡੇ ਨਾਲ ਠੱਗੀ ਹੋ ਗਈ। ਕੈਪਟਨ ਕਹਿੰਦਾ ਮੈਂ ਮੇਰੀ ਜੇਬ 'ਚ ਅਸਤੀਫਾ ਹੈ। ਕੈਪਟਨ ਸਾਹਿਬ ਜੇਬ 'ਚ ਕਿਉਂ ਰੱਖਿਆ? ਮੈਂ ਕਿਹਾ ਬੜਾ ਵੱਡਾ ਵਧੀਆ ਕੰਮ ਹੋ ਗਿਆ, ਅਸਤੀਫਾ ਦਿਓ। ਸ਼੍ਰੋਮਣੀ ਅਕਾਲੀ ਦਲ ਨੁਮਾਇੰਦੀ ਪਾਰਟੀ, ਪੰਜਾਬੀਆਂ ਦੀ ਨੁਮਾਇੰਦਾ ਪਾਰਟੀ ਹੈ, ਪੰਥ ਦੀ ਨੁਮਾਇੰਦਾ ਪਾਰਟੀ ਹੈ। ਜਿੱਥੇ ਵੀ ਆਪਣੇ ਭੈਣ ਭਰਾ ਹਿੰਦੁਸਤਾਨ ਦੀ ਦੁਨੀਆਂ 'ਚ ਕੋਈ ਲੋੜ ਪਏ, ਸ਼੍ਰੋਮਣੀ ਅਕਾਲੀ ਦਲ ਉਹਦੀ ਬਾਂਹ ਫੜਦੀ ਹੈ। ਤੁਸੀਂ ਹੁਣੀ ਇਟਲੀ 'ਚ ਦੇਖਿਆ, 20,000 ਆਪਣੇ ਪੰਜਾਬੀਆਂ ਦੇ ਵੀਜ਼ਾ ਨੇ ਕਾਗਜ਼ ਹੈਣੀ ਸੀ, ਉੱਥੇ ਪੱਕੇ ਹੋਣ ਦਾ ਟਾਈਮ ਆ ਗਿਆ। ਉਹਨਾਂ ਨੇ ਹਰਸਿਮਰਤ ਬਾਦਲ ਨੂੰ ਟੈਲੀਫੋਨ ਕੀਤਾ, ਪੰਜਾਬੀਆਂ ਨੇ ਹਰਸਿਮਰਤ ਨੇ ਨਾਲ ਦੇ ਅੰਬੈਸਡਰ ਲਾ ਕੇ 20,000 ਪੰਜਾਬੀਆਂ ਨੂੰ ਉੱਥੇ ਪੱਕੇ ਕਰਾਇਆ ਇਟਲੀ ਵਿੱਚ। ਉਵੇਂ ਦੂਜੇ ਮੁਲਕਾਂ ਜਿੱਥੇ ਜਿੱਥੇ ਸਮੱਸਿਆ ਆਉਂਦੀ ਹੈ, ਪੰਜਾਬ 'ਚ ਹਿੰਦੁਸਤਾਨ 'ਚ ਜਿਹੜੇ ਜਿਹੜੇ ਸੂਬਿਆਂ 'ਚ ਆਪਣੇ ਭੈਣ ਭਰਾਵਾਂ ਨੂੰ ਸਮੱਸਿਆ ਆਉਂਦੀ ਹੈ, ਜੇ ਲੜਾਈ ਲੜਦਾ ਸ਼੍ਰੋਮਣੀ ਅਕਾਲੀ ਦਲ। ਅਗਲੇ ਮਹੀਨੇ 100 ਸਾਲ ਪੂਰੇ ਹੋ ਜਾਣੇ, 100 ਸਾਲ ਦਾ ਇਤਿਹਾਸ ਆਪਣਾ, ਵਿਰਸਾ ਆਪਣਾ। ਪਿਛਲੀ ਵਾਰ ਏਡਾ ਵੱਡਾ ਤੂਫਾਨ, ਕਹਿੰਦੇ ਸੀ ਸਾਰੇ ਆਪਣੇ ਖਿਲਾਫ ਹੋ ਗਏ ਸੀ, ਝੂਠ ਬੋਲ ਕੇ ਬੋਲ ਕੇ। ਸਿਆਣੇ ਕਹਿੰਦੇ 100 ਵਾਰ ਝੂਠ ਬੋਲੋ ਸੱਚ ਲੱਗਣ ਲੱਗ ਜਾਂਦਾ ਹੈ। ਤੁਹਾਡੀ ਮਾਂ ਪਾਰਟੀ ਨੂੰ ਬਦਨਾਮ ਕਰਨ ਵਾਸਤੇ ਸਾਰੇ ਟੋਪੀ ਵਾਲੇ ਤੋਂ ਲੈ ਕੇ ਕਾਂਗਰਸ ਸਾਰੇ ਇਕੱਠੇ ਹੋ ਕੇ ਝੂਠ ਬੋਲਦੇ ਸੀ। ਉਹਨੂੰ ਪਤਾ ਸੀ ਕਿਸਦਾ ਪ੍ਰਕਾਸ਼ ਸਿੰਘ ਬਾਦਲ ਦੇ ਕੀਤੇ ਹੋਏ ਕੰਮ ਇੰਨੇ ਹੈ, ਤੀਜੀ ਵਾਰ ਫਿਰ ਤੋਂ ਮੁੱਖ ਮੰਤਰੀ ਬਣ ਗਏ, ਪਰ ਸਾਰੇ ਇਕੱਠੇ ਝੂਠ ਬੋਲ ਬੋਲ ਕੇ। ਪਰ ਫਿਰ ਵੀ 31% ਵੋਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਪਈਆਂ, ਕਾਂਗਰਸ ਨੂੰ 5% ਵੱਧ ਪਈਆਂ, ਆਮ ਆਦਮੀ ਤਾਂ 21 ਤੇ ਰਹਿ ਗਈ ਸੀ। ਪਾਰਲੀਮੈਂਟ ਦਾ ਆਮ ਆਦਮੀ ਖਤਮ ਹੋ ਗਈ, 5% ਰਹਿ ਗਈ ਹੈ। ਆਪਾਂ ਨੂੰ ਇਕੱਠੇ ਹੋ ਕੇ ਧੜੇਬੰਦੀ ਛੱਡ ਕੇ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਪੂਰੇ ਤਕੜੇ ਹੋ ਕੇ ਲੱਗੀਏ। ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਹੁਣ 1 ਸਾਲ ਰਹਿ ਗਿਆ, ਆਹ ਸਰਦੀ ਤਾਂ ਗਈ, ਅਗਲੀ ਸਰਦੀ 'ਚ ਇਲੈਕਸ਼ਨ ਹੈ, ਇੱਕੋ ਹੀ ਗਰਮੀ ਰਹਿ ਗਈ ਰਾਹ 'ਚ ਆਪਣੇ ਵਿੱਚ। ਤੁਹਾਡੀ ਸਰਕਾਰ ਆ ਜਾਣੀ ਹੈ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੇ ਤੁਹਾਡੇ ਸੁਪਨੇ ਹੈ, ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਰਾਜ ਕੀਤਾ, ਸਾਰੇ ਧਰਮਾਂ ਦਾ ਸਤਿਕਾਰ ਕੀਤਾ। ਮੇਰੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਮੈਨੂੰ ਇੱਕ ਗੱਲ ਸਿਖਾਈ ਜਿਹੜੀ ਮੈਂ ਆਪਣੇ ਪੱਲੇ ਬੰਨੀ, ਕਹਿੰਦੇ ਸੁਖਬੀਰ ਜੇ ਪੰਜਾਬ ਤਰੱਕੀ 'ਚ ਤਾਂ ਜਾਊਗਾ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਜੇ ਪੰਜਾਬ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਰਹੂਗਾ, ਸਾਰੇ ਧਰਮਾਂ ਨੂੰ ਇਹ ਲੱਗੇ ਕਿ ਸਾਡਾ ਪੰਜਾਬ ਹੈ, ਕੋਈ ਵਿਤਕਰਾ ਹੋਊਗਾ ਤਾਂ ਪੰਜਾਬ ਤਰੱਕੀ ਕਰੂਗਾ। ਸਾਹਿਬ ਬਾਦਲ ਜਦੋਂ ਵੀ ਮੁੱਖ ਮੰਤਰੀ ਬਣਦੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ, ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਆਪ ਮਨਾਉਂਦੇ, ਸਾਰੇ ਧਰਮਾਂ ਦੇ ਪਵਿੱਤਰ ਸਥਾਨ ਨੂੰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਕਰੋੜਾਂ ਰੁਪਏ ਲਵਾ ਕੇ ਆਪ ਸਜਾਇਆ। ਤੁਸੀਂ ਸ਼੍ਰੀ ਰਾਮ ਤੀਰਥ ਜਾ ਕੇ ਦੇਖੋ ਕਿੰਨਾ ਖੂਬਸੂਰਤ ਬਣਾ ਦਿੱਤਾ, 300 ਕਰੋੜ ਰੁਪਇਆ ਬਾਦਲ ਸਾਹਿਬ ਨੇ ਆਪ ਲਾਇਆ। ਗੁਰੂ ਰਵਿਦਾਸ ਜੀ ਮਹਾਰਾਜ ਦੇ ਪਵਿੱਤਰ ਸਥਾਨ ਨੂੰ ਬੜਾ ਸੋਹਣਾ ਸਜਾਉਣਾ ਸ਼ੁਰੂ ਕੀਤਾ, ਪਰ ਕੈਪਟਨ ਦੀ ਸਰਕਾਰ ਆ ਗਈ, ਉੱਥੇ ਹੀ ਕੰਮ ਰੁਕ ਗਿਆ।
ਦੁਰਗਿਆ ਦਾ ਮੰਦਿਰ ਜਾ ਕੇ ਦੇਖੋ, ਕਰੋੜਾਂ ਰੁਪਏ ਲਾ ਕੇ ਸਜਾਇਆ। ਦਰਬਾਰ ਸਾਹਿਬ ਜਾ ਕੇ ਦੇਖੋ, ਚਾਰੋਂ ਤਰਫ ਦੇਖੋ ਕਿਵੇਂ ਕੀਤਾ। ਸਿੱਖ ਕੌਮ ਦਾ ਵਿਰਸਾ ਸੰਭਾਲਣ ਵਾਲੀ ਤੁਹਾਡੀ ਮਾਂ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਵਿਰਾਸਤ ਦੇ ਖਾਲਸਾ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਤੋਂ ਲੈ ਕੇ ਸਾਰੀਆਂ ਚੀਜ਼ਾਂ, ਕਿਉਂ? ਕਿਉਂਕਿ ਸਾਨੂੰ ਮਾਣ ਹੈ, ਸਾਨੂੰ ਪਤਾ ਹੈ ਜਿਹੜੀਆਂ ਕੌਮਾਂ ਦਾ ਵਿਰਸਾ ਸੰਭਾਲਿਆ ਜਾਏ ਉਹ ਕੌਮਾਂ ਕਿਤੇ ਉਹ ਭੁੱਲ ਨਹੀਂ ਸਕਦੇ ਲੋਕ। ਅੱਜ ਜਿਹੜੇ ਅੱਜ ਕੱਲ੍ਹ ਦਿਨ ਚੱਲ ਰਹੇ, ਕਿਹੜੇ ਦਿਨ ਹੈ? ਉਹ ਦਿਨ ਹੈ ਜੇ 84 ਵਿੱਚ ਕਾਂਗਰਸ ਨੇ ਟੈਂਕਾਂ ਤੋਪਾਂ ਤੇ ਆਪਣੇ ਗੁਰੂ ਘਰ ਤੇ ਹਮਲਾ ਕੀਤਾ। ਉਹ ਦਿਨ ਚੱਲ ਰਿਹਾ ਜਿੱਥੇ ਹਜ਼ਾਰਾਂ ਆਪਣੇ ਭੈਣ ਭਰਾਵਾਂ ਨੂੰ ਕਤਲੇਆਮ ਕੀਤਾ। ਸਾਧੂ ਸਿੰਘ ਧਰਮਸੋਧ ਵਰਗੀ ਪਾਰਟੀ ਦੇ ਜਿਹਦਾ ਮੈਂਬਰ ਹੈ, ਖਾਲਸਾ ਜੀ, ਆਪਾਂ ਕਿਵੇਂ ਭੁੱਲ ਸਕਦੇ ਹਾਂ ਜੋ ਜ਼ੁਲਮ ਕਾਂਗਰਸ ਨੇ ਆਪਣੇ ਤੇ ਕੀਤਾ ਹੈ। ਜਿਹੜੀਆਂ ਕੌਮਾਂ ਭੁੱਲ ਜਾਂਦੀਆਂ, ਪਿੱਛੇ ਰਹਿ ਜਾਂਦੀਆਂ। ਸ਼੍ਰੋਮਣੀ ਅਕਾਲੀ ਦਲ ਕੋਈ ਭੁੱਲਣ ਵਾਲੀ ਪਾਰਟੀ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਵਾਸਤੇ ਪੰਜਾਬ ਸਾਰਾ ਕੁਛ ਹੈ। ਅਸੀਂ ਜਿਉਣੇ ਮਰਨੇ ਪੰਜਾਬ ਵਾਸਤੇ ਹੈ। ਪੰਜਾਬ ਦੀ ਭਲਾਈ ਵਾਸਤੇ ਹੈ। 24 ਘੰਟੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਉਹ ਸੌਂਦੇ ਮਸਾਂ 2-3 ਘੰਟੇ ਸੀ, ਆਹੀ ਸੋਚਦੇ ਰਹਿੰਦੇ ਸੀ ਮੈਂ ਗਰੀਬ ਵਾਸਤੇ ਆਹ ਕੀ ਕਰਾਂ, ਕਿਸਾਨ ਵਾਸਤੇ ਆਹ ਕਰਾਂ, ਸ਼ਹਿਰਾਂ ਤੇ ਪਿੰਡਾਂ ਦੀ ਕਿਵੇਂ ਡਿਵੈਲਪਮੈਂਟ ਕਰਾਵਾਂ। ਬਹੁਤ ਕੰਮ ਕਰਨ ਵਾਲੇ ਹੈ। ਮੈਂ ਤੈਨੂੰ ਇੰਨਾ ਦੱਸ ਦਿੰਦਾ, ਆਹ ਸਾਲ ਔਖਾ ਸੌਖਾ ਟਪਾ ਲਈਏ, ਸਿਰ ਤੇ ਹੱਕ ਰੱਖ ਦਿਓ, ਤੁਹਾਨੂੰ ਦਿਖਾਵਾਂਗੇ ਕਿਵੇਂ ਤਰੱਕੀ ਹੁੰਦੀ ਹੈ। ਸਾਡੇ ਤੁਹਾਡੇ ਸਾਹਮਣੇ ਹੈ, ਤਰੱਕੀ ਕਰਾ ਕੇ ਦਿਖਾਈ ਹੈ। ਜੋ ਵਚਨ ਕੀਤਾ ਸੀ, ਜੇ ਅਸੀਂ ਕਿਹਾ 4 ਤੇ 6 ਲੈਣੀਆਂ ਸੜਕਾਂ ਬਣਾਵਾਂਗੇ, ਤੁਹਾਡੇ ਸਾਹਮਣੇ ਬਣਾ ਕੇ ਦਿੱਤੀਆਂ। ਜੇ ਅਸੀਂ ਕਿਹਾ ਸੀ ਏਅਰਪੋਰਟ ਬਣਾਵਾਂਗੇ, ਬਣਾ ਕੇ ਦਿੱਤਾ। ਜੇ ਅਸੀਂ ਕਿਹਾ ਸੀ ਕਿ ਗਰੀਬਾਂ ਵਾਸਤੇ ਆਟਾ ਦਾਲ ਦੀ ਸਕੀਮ ਚਾਲੂ ਕਰਾਂਗੇ, ਅਸੀਂ ਕੋਈ 4 ਸਾਲ ਨਹੀਂ ਡੀਕਿਆ। ਸਾਹਿਬ ਬਾਦਲ ਸਾਹਿਬ ਦਾ ਅਸੂਲ ਹੈ, ਜੋ ਕਿਹਾ ਉਹ ਪੂਰਾ ਕਰਨਾ ਹੈ। ਮੈਨੂੰ ਉਹਨਾਂ ਨੇ ਇੱਕ ਆਮ ਗੱਲ ਵੀ ਸਮਝਾਈ ਹੈ ਜਿਹੜੀ ਮੈਂ ਪੱਲੇ ਬੰਨੀ ਹੈ, ਵਾਅਦਾ ਉਹ ਕਰੋ ਜੇ ਨਿਭਾ ਸਕੋ, ਕਿਉਂਕਿ ਉਹ ਲੀਡਰ ਕਾਮਯਾਬ ਹੋਊਗਾ ਜਿਹੜਾ ਜਵਾਨ ਦਾ ਪੱਕਾ ਹੋਏ। ਆ ਜਵਾਨ ਹੈ ਬਾਦਲ ਪਰਿਵਾਰ ਦੀ, ਜਿਹਦੇ ਕਰਕੇ ਅੱਜ ਇੱਕੋ ਬਾਦਲ ਸਾਹਿਬ ਅੱਜ ਨੂੰ 5 ਵਾਰ ਮੁੱਖ ਮੰਤਰੀ ਪੰਜਾਬ ਦੀ ਜਨਤਾ ਨੇ ਬਣਾਇਆ। ਇਸ ਕਰਕੇ ਮੈਂ ਅਖੀਰ ਵਿੱਚ ਸਾਰਿਆਂ ਨੂੰ ਆਹੀ ਬੇਨਤੀ ਕਰਦਾ, ਇਹਦੇ ਬਾਅਦ ਆਪਾਂ ਇਕੱਠੇ ਹੋ ਕੇ ਸਾਧੂ ਸਿੰਘ ਧਰਮਸੋਧ ਦੇ ਘਰ ਨੂੰ ਘੇਰਨਾ। ਆਰਾਮ ਨਾਲ ਜਾਣਾ, ਕਿਸੇ ਨੇ ਕੋਈ ਕਾਨੂੰਨ ਨਹੀਂ ਤੋੜਨਾ, ਆਪਾਂ ਆਰਾਮ ਨਾਲ ਜਾਣਾ। ਮੈਂ ਆਹੀ ਕਹਿਣ ਬੇਨਤੀ ਕਰਨਾ ਚਾਹੁੰਦਾ, ਆਪਾਂ ਆਪਣੀ ਪਾਰਟੀ ਨੂੰ ਤਕੜਾ ਕਰਕੇ, ਆਪਣੀ ਜਥੇਬੰਦੀ ਨੂੰ ਤਕੜਾ ਕਰਕੇ, 21 ਸਾਲ ਪੂਰੀ ਮਿਹਨਤ ਕਰ ਰਹੇ ਹੋ, ਕਿਸੇ ਚੀਜ਼ ਦੀ ਕਮੀ ਪੰਜਾਬ 'ਚ ਨਹੀਂ ਆਉਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।